राहो, मेरा नाम राकेश रमन है। मैं एक जर्नलिस्ट और सोशल एक्टिविस्ट हाँ। मैं पंजाब यूनिवर्सिटी च पढ़िया हुआ और उत्थे ही चंडीगढ़ के विच ही अपना जर्नलिज्म का कैरियर इंग्लिश ट्रिब्यून तो शुरू किया सी। उस तो बाद काफ़ी जगह के उत्ते मैं एज ए सीनियर जर्नलिस्ट काम करने तो बाद अपनिया 12-13 साल तो ग्लोबल न्यूज़ सर्विसेज चला रहा है और नाल ही एक NGO चला रहा है। वह नाम है RMN फाउंडेशन। RMN इज रमन मीडिया नेटवर्क तो RMN बनता है, तो वो अंडर ही मेरी सारिया जड़िया न्यूज़ साइट्स है और ए फाउंडेशन हैगी है, रमन मीडिया नेटवर्क यानी कि RMN फाउंडेशन दे अंडर ही है। और मैं काफ़ी ह्यूमन राइट्स के उत्ते करप्शन रोकण वास्ते, एनवायरमेंट प्रोटेक्शन रोकण वास्ते और बच्चों की पढ़ाई वास्ते काफ़ी काम करता हाँ। और अज मैं थोड़े नाल एक कांग्रेस प्रेसिडेंट है मल्का अर्जुन खड़गे खड़गे ने कल अपनी एक मीडिया इंटरव्यू दे विच कहा है कि जड़ा नरेंद्र मोदी है उसकी जड़ी पार्टी हैगी है वो टैररिस्ट की पार्टी हैगी है, यानी कि अतवादियों की पार्टी हैगी है और नरेंद्र मोदी इज़ लीडिंग ए ग्रुप ऑफ टैररिस्ट, यानी कि मोदी जड़ा हैगा है वो टैररिस्ट एक ग्रुप नो लीड कर रहा है। वैसे तो बड़े लोग जानते इंडिया में भी इंडिया तो बाहर भी, पर कोई ओपनली जनरली कहते नहीं है। खड़गे ने कल अपने इंटरव्यू दे पहली बार इन्नी ओपनली आके यह चीज़ कही हैगी है और उन्हें कुछ एग्जाम्पल देते खड़गे ने कि क्यों वो कह रहे हैं कि जड़ी मोदी की पार्टी है टेररिस्ट की यानी कि अतवादियों की पार्टी है। उन्हें कहा कि है लिंचिंग्स ओपनली करते हैं, जिहड़े भी लोग इन्हां दे खिलाफ़ बोलते हैं उन्होंने सड़कों के उत्ते जाके मार देंगे है या उन्होंने घर जाके मार देंगे है, या जिहड़े ट्राइबल्स है गरीब लोग है उन्होंने बहुत तंग करते, उन्होंने मारते और उन्होंने औरतों का रेप करते है। यह उन्हें खड़गे ने कई एग्जाम्पल्स दिते है जिद्द उन्हें कहा कि मोदी इज़ रनिंग ए पार्टी ऑफ टैररिस्ट। हुण सानू यह समझना चाहिए कि टैररिज्म कहिंदे किन्नू है, यानी कि अतवाद कहिंदे किन्नू है, दहशतगर्दी किन्नू कहिंदे है। वो एक तो नॉर्मल क्राइम होंदे है कि किसी ने किसी के घर दे विच जाके किसी नू मार दिता या किसी दे लुट खसोट कर ली, वो नॉर्मल क्राइम है। टैररिज्म हैगा कि जेकर तुसी लोकां नू डराउंदे हैगे हो या उन्हां नू मारदे हैगे हो अपने पोलिटिकल एडवांटेज वास्ते, यानी कि अपनी इलैक्ट्रल एडवांटेज वास्ते, ताकि तुसी पावर दे विच पोलिटिकल पावर दे विच रहो, उस लई तुसी दूसरे लोगों नू या तो धमकांदे हो या उन्हां नू मार देंदे हो। यह हैगा टैररिज्म दी जिहड़ी एक रफ डेफिनेशन है। हुण इहदे अंडर अगर असीं देखिए तो तुसी 2023 दे विच एक बीबीसी एक बहुत ही पॉपुलर मीडिया ऑर्गेनाइजेशन है, उन्हें 2023 दे विच एक डॉक्यूमेंट्री कढ़ी सी BBC ने, उहदा नाम सी डॉक्यूमेंट्री दा इंडिया दा मोदी क्वेश्चन। उहदे विच उहने कहा हैगा कि जिहड़ी मोदी दा पूरा पोलिटिकल कैरियर इज़ आल्सो बेस्ड ऑन टैररिज्म, कि जिस वेले 2002 दे उत्थे प्रोग्राम होया सी, दंगे नहीं सी हो, वो एक तरफ के लोगों ने दूसरे तरफ के लोगों नू मुस्लिम्स नू ज़्यादा मारिया सी, वो जिहड़ा हैगा उस तो जिहड़ा टैरर उस तो पैदा होया, उहदे नाल मोदी नू इन्नी इलैक्ट्रल एडवांटेज मिली कि वह उत्थे दा कई साल चीफ मिनिस्टर रहा और उसी एडवांटेज दे नाल वह 2014 दे विच प्राइम मिनिस्टर बन गया। यह तुसीं देखो शायद इंटरनेट दे उत्ते इंडिया ने वह बैन करवा दित्ती सी डॉक्यूमेंट्री, मोदी गौरमेंट ने, इंडिया ने नहीं मोदी गौरमेंट ने बैन करवा दित्ती सी। हो सकता है तुहानू हाले भी कुछ उहदे लिंक्स मिल जाण उहदे उत्ते इंटरनेट दे उत्ते। मैं उहदा लिंक जिहड़ा हैगा ए थले जड़े है वो तुसी लिंक देखो, दे विच तुहानू कुछ उहदी डॉक्यूमेंट्री दा लिंक मिल सकदा। तां हुण यह जड़ा कह रहा हैगा कि खड़गे कि जड़ा मोदी दी पार्टी हैगी है टैररिस्ट दी पार्टी हैगी है, यह क्यों कह रहे हैं? पार्टी एक तो मोदी दे बारे हैगा और दूसरा तुसी यह तुहानू पता होएगा कि लोगों नू डराउण वास्ते, ईवन जुडिशरी नू भी डराउण वास्ते एक जज लोहिया सी, जज लोहिया एक फेक एनकाउंटर का केस इन्वेस्टिगेट कर रहा है जिदे विच मोदी का जिहड़ा क्लोज एसोसिएट हैगा अमित शाह वो इनवॉल्व सी, वो अजकल होम मिनिस्टर है इंडिया का।
ਉਹਨੂੰ ਉਹ ਮਿਸਟੀਰੀਅਸ ਸਰਕਮਸਟਾਂਸਿਸ ਦੇ ਵਿੱਚ ਉਹਦੀ ਡੈਥ ਹੋਈ ਸੀ। ਬਹੁਤ ਸੇ ਲੋਕਾਂ ਦਾ ਕਹਿਣਾ ਹੈਗਾ ਈਵਨ ਇਹ ਜਿਹੜੇ ਆਪੋਜੀਸ਼ਨ ਲੀਡਰਸ ਹੈਗੇ ਉਹਨਾਂ ਦਾ ਵੀ ਔਰ ਬਹੁਤ ਸੇ ਲੋਇਰ ਔਰ ਜੱਜਿਸ ਦਾ ਵੀ ਕਹਿਣਾ ਹੈਗਾ ਕਿ ਇਹ ਜੱਜ ਲੋਇਆ ਦੀ ਕਤਲ ਹੋਇਆ ਉਹਦਾ, ਯਾਨੀ ਕਿ ਮਰਡਰ ਹੋਇਆ ਸੀ ਉਹਦੇ ਵਿੱਚ। ਅਮਿਤ ਸ਼ਾਹ ਵਾਜ਼ ਐਨ ਅਕਿਊਜ਼ਡ, ਲੇਕਿਨ ਉਹਦੀ ਕੋਈ ਇਨਵੈਸਟੀਗੇਸ਼ਨ ਨਹੀਂ ਹੋਣ ਦਿੱਤੀ। ਉਸ ਤੋਂ ਬਾਅਦ ਸਾਰੇ ਜੱਜ ਵੀ ਇੰਨੇ ਡਰ ਗਏ ਹੈਗੇ ਆ ਕਿ ਕੋਈ ਵੀ ਉਹ ਮੋਦੀ ਗੌਰਮੈਂਟ ਦੇ ਖਿਲਾਫ਼ ਕੋਈ ਵੀ ਫੈਸਲਾ ਲੈਣ ਤੋਂ ਡਰਦੇ ਹੈਗੇ ਆ। ਉਸ ਤੋਂ ਬਾਅਦ ਇਹ ਪਾਰਟੀ ਕਿਸ ਤਰ੍ਹਾਂ ਕਹਿ ਰਿਹਾ ਹੈਗਾ ਖੜਗੇ ਕਿ ਪਾਰਟੀ ਇਨਵੋਲਵਡ ਟੈਰਰਿਜ਼ਮ ਦੇ ਐਕਟ ਦੇ ਵਿੱਚ, ਕਿ ਤੁਸੀਂ ਕੁਛ ਐਗਜ਼ਾਮਪਲਸ ਮੈਂ ਦਿੱਤੇ ਹੈਗੇ ਆ ਇਹਦੇ ਥੱਲੇ, ਲਿੰਕਸ ਦੇਖਣਾ ਤੁਸੀਂ, ਕਿ ਇੱਕ ਪਰਵੇਸ਼ ਸਾਹਿਬ ਸਿੰਘ ਵਰਮਾ ਇਸ ਤਰ੍ਹਾਂ ਕਰਕੇ ਉਹਦਾ ਇੱਕ ਨਾਮ ਹੈਗਾ, ਦਿੱਲੀ ਦਾ ਐਮ ਪੀ ਸੀ ਉਹ, ਉਹਨੇ ਜਿਸ ਵੇਲੇ ਸ਼ਹੀਨ ਬਾਗ ਦੇ ਪ੍ਰੋਟੈਸਟ ਹੋਏ ਸੀ CAA ਦੇ ਖਿਲਾਫ਼, ਉਸ ਵੇਲੇ ਉਹਨੇ ਕਿਹਾ ਸੀ ਇਹ ਮੁਸਲਿਮ ਜਿਹੜੇ ਹੈਗੇ ਤੁਹਾਡੇ ਘਰਾਂ ਦੇ ਵਿੱਚ ਘੁੱਸ ਕੇ ਤੁਹਾਡੇ ਤੁਹਾਨੂੰ ਮਾਰਨਗੇ, ਤੁਹਾਡਾ ਸਮਾਨ ਲੁੱਟ ਲੈਣਗੇ, ਤੁਹਾਡੀਆਂ ਔਰਤਾਂ ਦਾ ਰੇਪ ਕਰਨਗੇ। ਕੋਈ ਨਹੀਂ ਹੋਇਆ ਕੁਛ ਵੀ, ਉਹ ਡਰਾਉਣ ਵਾਸਤੇ ਸੀ ਤਾਂ ਕਿ ਲੋਕ ਇਹਨਾਂ ਨੂੰ ਵੋਟ ਕਰਨ BJP ਨੂੰ। ਇਹ ਟੈਰਰਿਜ਼ਮ ਦੀ ਜੋ ਡੈਫੀਨੇਸ਼ਨ ਹੈ ਉਸ ਹਿਸਾਬ ਦੇ ਨਾਲ ਇਹ ਟੈਰਰਿਜ਼ ਦਿਸ ਇਜ਼ ਐਨ ਐਕਟ ਆਫ ਟੈਰਰਿਜ਼ਮ। ਉਸੇ ਤਰ੍ਹਾਂ ਇੱਕ ਅਨੁਰਾਗ ਠਾਕੁਰ ਹੈ, ਇਹਦੀ ਮੋਦੀ ਗੌਰਮੈਂਟ ਦੀ ਮਿਨਿਸਟਰੀ ਦੇ ਵਿੱਚ ਮਿਨਿਸਟਰ ਸੀ, ਉਹ ਵੀ ਬਹੁਤ ਬੋਲਦਾ ਹੈਗਾ, ਮੂੰਹ ਫੱਟਾ ਉਹ। ਉਹਨੇ ਵੀ ਇਹ ਆ ਕੇ ਕਿਹਾ ਸੀ ਕਿ ਗੋਲੀ ਮਾਰੋ ਸਾਲੋਂ ਕੋ, ਐਸੇ ਕਰਕੇ ਉਹ ਮੁਸਲਿਮਸ ਨੂੰ ਰੈਫਰ ਕਰ ਰਿਹਾ ਸੀ, ਉਹ ਵੀ ਇੱਕ ਪੋਲੀਟੀਕਲ ਰੈਲੀ ਦੇ ਵਿੱਚ। ਉਹਦੇ ਉੱਤੇ ਵੀ ਕੋਈ ਐਕਸ਼ਨ ਨਹੀਂ ਹੋਇਆ, ਜੱਜ ਵੀ ਡਰ ਗਏ ਸੀ ਉਹਦੇ ਅਗੇਂਸਟ ਐਕਸ਼ਨ ਲੈਣ ਵਾਸਤੇ। ਤਾਂ ਇਹ ਜਿਹੜੇ ਹੈਗੇ ਉਹਨਾਂ ਨੇ ਕੁਛ ਐਗਜ਼ਾਮਪਲਸ ਹੈਗੇ ਜਿਹਦੇ ਕਰਕੇ ਖੜਗੇ ਕਹਿ ਰਿਹਾ ਹੈਗਾ ਕਿ ਮੋਦੀ ਇਜ਼ ਲੀਡਿੰਗ ਏ ਪਾਰਟੀ ਆਫ ਟੈਰਰਿਸਟ। ਹੁਣ ਇਹ ਸਿਰਫ ਇੱਕ, ਉਸ ਤੋਂ ਬਾਅਦ ਇੱਕ ਪੁਲਵਾਮਾ ਅਟੈਕ ਹੋਇਆ ਸੀ, ਉਹਦੇ ਵਿੱਚ ਇੱਕ ਜੰਮੂ ਐਂਡ ਕਸ਼ਮੀਰ ਦਾ ਗਵਰਨਰ ਵੀ ਸੀ, ਉਹਦਾ ਨਾਮ ਹੈ ਸ਼ਾਇਦ ਮਲਿਕ ਇਸ ਤਰ੍ਹਾਂ, ਉਹਨੇ ਇਹ ਹਿੰਟ ਦਿੱਤਾ ਕਿ ਉਹਦੇ ਵਿੱਚ ਵੀ ਜਿਹੜਾ ਪੁਲਵਾਮਾ ਅਟੈਕ ਹੋਇਆ ਸੀ ਜਿਹਦੇ ਵਿੱਚ 40 CRPF ਦੇ ਬੰਦੇ ਮਾਰੇ ਗਏ ਸੀ, ਉਹਦੇ ਵਿੱਚ ਵੀ ਮੋਦੀ ਗੌਰਮੈਂਟ ਦਾ ਹੀ ਇਨਵੋਲਵਮੈਂਟ ਸੀ, ਔਰ ਉਹ ਬਲੇਮ ਲਗਾ ਦਿੱਤਾ ਸੀ ਪਾਕਿਸਤਾਨ ਦੇ ਉੱਤੇ। ਉਹਦੀ ਕੋਈ ਇਨਵੈਸਟੀਗੇਸ਼ਨ ਨਹੀਂ ਹੋਈ। ਕਾਂਗਰਸ ਵਾਲੇ ਵੈਸੇ ਤਾਂ ਮਰੀ ਹੋਈ ਪਾਰਟੀ ਹੈ ਕਾਂਗਰਸ, ਕਾਂਗਰਸ ਕੋਈ ਕੋਈ ਆਪੋਜੀਸ਼ਨ ਪਾਰਟੀ ਤਾਂ ਹੈ ਹੀ ਨਹੀਂ ਹੈ, ਡੈਡ ਪਾਰਟੀ ਹੈ ਬਿਲਕੁਲ। ਉਹ ਟਵਿੱਟਰ ਦੇ ਉੱਤੇ ਆ ਕੇ ਉਹਨਾਂ ਨੇ ਕੁਛ ਇੱਕ ਦੋ ਦਿਨ ਬੋਲੇ ਹੋ ਕਿ ਪੁਲਵਾਮਾ ਦਾ ਅਟੈਕ ਕਿਸ ਤਰ੍ਹਾਂ ਹੋਇਆ, ਕਿਸ ਤਰ੍ਹਾਂ ਹੋਇਆ, ਕਿਸ ਤਰ੍ਹਾਂ ਹੋਇਆ, ਉਹਦਾ ਕੋਈ ਐਕਸ਼ਨ ਮੋਦੀ ਗੌਰਮੈਂਟ ਨੇ ਨਹੀਂ ਲਿੱਤਾ, ਨਾ ਹੀ ਉਹਦੀ ਕੋਈ ਇਨਵੈਸਟੀਗੇਸ਼ਨ ਹੋਈ ਹੈ। ਕੋਰਟਾਂ ਨੇ ਵੀ ਹੌਲੀ ਹੌਲੀ ਕਰਕੇ ਉਹ ਕੇਸ ਨੂੰ ਭੁਲਾ ਦਿੱਤਾ, ਕੋਈ ਉਹਦਾ ਇਨਵੈਸਟੀਗੇਸ਼ਨ ਨਹੀਂ ਹੋਈ। ਤਾਂ ਇਹ ਸਿਰਫ ਇੰਡੀਆ ਦੇ ਕੁਛ ਕੇਸਿਸ ਹੈਗੇ ਆ ਜਿਹਦੇ ਕਰਕੇ ਖੜਗੇ ਕਹਿ ਰਿਹਾ ਹੈਗਾ ਕਿ ਮੋਦੀ ਇਜ਼ ਅ ਪਾਰਟੀ ਆਫ ਟੈਰਰਿਸਟ। ਔਰ ਕੁਛ ਹੁਣ ਪਿਛਲੇ 1-2 ਸਾਲਾਂ ਦੇ ਵਿੱਚ ਮੋਦੀ ਗੌਰਮੈਂਟ ਦੇ ਉੱਤੇ ਇਹ ਐਕਿਊਜ਼ੀਸ਼ਨਸ ਹੈਗੀਆਂ, ਇਹ ਬਲੇਮ ਹੈਗਾ ਕਿ ਇਹ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਜਾ ਕੇ ਟੈਰਰਿਜ਼ਮ ਕਰ ਰਹੇ ਹੈਗੇ। ਉਹਦੇ ਵਿੱਚ ਸਭ ਤੋਂ ਪਹਿਲੇ ਜਿਹੜਾ ਹੈਗਾ ਕੈਨੇਡੀਅਨ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨੇ ਇਹ ਚੀਜ਼ ਓਪਨਲੀ ਆ ਕੇ ਕਹੀ ਹੈਗੀ ਹੈ, ਸਾਰੇ ਲੀਡਰਸ ਨੂੰ ਉਹ ਕਹਿ ਰਿਹਾ ਹੈਗਾ, ਔਰ ਇੰਡੀਆ ਗੌਰਮੈਂਟ ਨੂੰ ਬਾਰ ਬਾਰ ਉਹ ਪ੍ਰੈਸ਼ਰ ਕਰ ਰਿਹਾ ਹੈਗਾ ਇਹ ਇਨਵੈਸਟੀਗੇਟ ਕਰਨ ਵਾਸਤੇ ਕਿ ਉੱਥੇ ਹਰਦੀਪ ਸਿੰਘ ਨਿੱਜਰ ਜਿਹੜਾ ਖਾਲਿਸਤਾਨ ਨੂੰ ਸਪੋਰਟ ਕਰਦਾ ਸੀ ਉਹਦਾ, ਉਹ ਕਹਿ ਰਿਹਾ ਹੈਗਾ ਕਿ ਮਰਡਰ ਜਿਹੜਾ ਹੈਗਾ ਇਹ ਮੋਦੀ ਗੌਰਮੈਂਟ ਨੇ ਕੈਨੇਡਾ ਦੇ ਵਿੱਚ ਕਰਵਾਇਆ ਹੈਗਾ। ਔਰ ਜ਼ਿਆਦਾਤਰ ਜਿਹੜੇ ਮੋਦੀ ਗੌਰਮੈਂਟ ਹੈਗੀ ਹੈ ਇਹ ਮੁਸਲਿਮਸ ਨੂੰ ਟੈਰਰਾਈਜ਼ ਕਰਦੀ ਹੈ ਜਾਂ ਸਿੱਖਸ ਨੂੰ। ਤਾਂ ਹੁਣ ਇਹ ਸਿੱਖਸ ਵਾਲਾ ਕੇਸ ਹੈ, ਮੁਸਲਿਮਸ ਦਾ ਮੈਂ ਤੁਹਾਨੂੰ ਪਹਿਲਾਂ ਦੱਸਿਆ, ਜਿਸ ਤਰ੍ਹਾਂ ਇਹਦੇ MP ਜਾਂ ਮਿਨਿਸਟਰ ਜਾਂ ਮੋਦੀ ਖੁਦ ਕਹਿੰਦਾ ਰਹਿੰਦਾ ਹੈਗਾ, ਬਾਰ ਬਾਰ ਕਹਿੰਦਾ ਰਹਿੰਦਾ। ਉਹਨੇ ਹੁਣੇ ਇੱਕ ਰੀਸੈਂਟਲੀ ਇੱਕ ਮੀਟਿੰਗ ਦੇ ਵਿੱਚ ਕਿਹਾ ਸੀ ਕਿ ਇਹ ਕਾਂਗਰਸ ਦੀ ਪਾਰਟੀ ਨਕਸਲ ਅਰਬਨ ਨਕਸਲ ਚਲਾ ਰਹੇ ਹੈਗੇ ਆ, ਔਰ ਉਹਦੇ ਰਿਸਪੋਂਸ ਦੇ ਵਿੱਚ ਹੀ ਇਹ ਖੜਗੇ ਨੇ ਕਿਹਾ ਕਿ ਤੂੰ ਸਾਨੂੰ ਤਾਂ ਅਰਬਨ ਨਕਸਲ ਕਹਿ ਰਿਹਾ, ਤੂੰ ਤਾਂ ਟੈਰਰਿਸਟ ਦੀ ਪਾਰਟੀ ਚਲਾ ਰਿਹਾ। ਔਰ ਮੋਦੀ ਨੇ ਕਿਹਾ ਸੀ ਕਿ ਜੇ ਕਾਂਗਰਸ ਜਿੱਤ ਗਈ ਤਾਂ ਇਹ ਜਿਹੜੇ ਲੋਕਾਂ ਦੇ ਹਿੰਦੂ ਔਰਤਾਂ ਦੇ ਮੰਗਲ ਸੂਤਰ ਹੁੰਦੇ ਆ ਜਿਹੜੇ ਵਿਆਹ ਤੋਂ ਬਾਅਦ ਪਾਉਂਦੇ ਹੈਗੇ ਆ, ਉਹਨਾਂ ਨੂੰ ਲੁੱਟ ਕੇ ਵੀ ਮੁਸਲਿਮਸ ਨੂੰ ਦੇ ਦੇਗੀ, ਜਦਕਿ ਇਹਦਾ ਕੋਈ ਸਬੂਤ ਨਹੀਂ ਹੈਗਾ। ਮੋਦੀ ਕਹੀ ਜਾ ਰਿਹਾ ਕਿ ਕਾਂਗਰਸ ਨੇ ਆਪਣੇ ਮੈਨੀਫੈਸਟੋ 'ਚ ਲਿਖਦਾ, ਜੇਕਰ ਕਾਂਗਰਸ ਨੇ ਕਰਨਾ ਵੀ ਹੈ ਤਾਂ ਮੈਨੀਫੈਸਟੋ ਦੇ ਵਿੱਚ ਉਹ ਕਿਉਂ ਲਿਖਣਗੇ, ਝੂਠ ਬੋਲ ਰਿਹਾ ਹੈਗਾ। ਇਹ ਵੀ ਦਿਸ ਇਜ਼ ਐਨ ਐਕਟ ਆਫ ਟੈਰਰਿਜ਼ਮ ਬਿਕੋਜ਼ ਹੀ ਇਜ਼ ਟਰਾਈਂਗ ਟੂ ਇੰਟੀਮੀਡੇਟ ਥਰੈਟਨ ਅਦਰਸ ਫੋਰ ਪੋਲੀਟੀਕਲ ਗੇਨਸ, ਕਿ ਉਹ ਲੋਕਾਂ ਨੂੰ ਦੱਸ ਸਕੇ ਕਿ ਮੈਂ ਤੁਹਾਨੂੰ ਇਹਨਾਂ ਟੈਰਰਿਸਟ ਦੇ ਜਿਹੜੇ ਕਾਂਗਰਸੀ ਹੈਗੇ ਆ ਇਹਨਾਂ ਤੋਂ ਬਚਾ ਸਕਦਾ ਹੈਗਾ, ਇਸ ਲਈ ਤੁਸੀਂ ਮੈਨੂੰ ਵੋਟ ਕਰੋ। ਇੱਕ ਤਾਂ ਹੁਣ ਜਸਟਿਨ ਟਰੂਡੋ ਦਾ ਮੈਂ ਕਿਹਾ ਕਿ ਹਰਦੀਪ ਸਿੰਘ ਨਿੱਜਰ ਵਾਲੇ ਕੇਸ 'ਚ ਉਹਨੂੰ ਬਲੇਮ ਕਰ ਰਿਹਾ, ਹੁਣ ਨਾਲ ਹੀ ਜਿਹੜੀ ਬਾਈਡਨ ਗੌਰਮੈਂਟ ਹੈਗੀ ਹੈ ਅਮੈਰੀਕਾ ਦੇ ਵਿੱਚ ਉਹ ਕਹਿ ਰਹੀ ਹੈਗੀ ਹੈ ਕਿ ਮੋਦੀ ਗੌਰਮੈਂਟ ਨੇ ਉੱਥੇ ਗੁਰਪਤਵੰਤ ਸਿੰਘ ਪੰਨੂ ਨੂੰ ਵੀ ਮਰਵਾਉਣ ਦੀ ਕੋਸ਼ਿਸ਼ ਕੀਤੀ ਹੈ, ਨਿੱਜਰ ਤੋਂ ਬਾਅਦ ਪੰਨੂ ਨੂੰ ਵੀ ਉੱਥੇ ਮਰਵਾਉਣ ਦੀ ਕੋਸ਼ਿਸ਼ ਕੀਤੀ ਹੈ ਮੋਦੀ ਗੌਰਮੈਂਟ ਨੇ।
ਉਹਦੇ ਉੱਤੇ ਇੱਕ ਮੁਕੱਦਮਾ ਵੀ ਚੱਲ ਰਿਹਾ ਹੈਗਾ, ਉਹਦੇ ਵਿੱਚ ਮੋਦੀ ਗੌਰਮੈਂਟ ਨੂੰ ਸਮਨ ਵੀ ਆਏ ਹੈਗੇ ਹੈ ਪੰਨੂ ਵਾਲੇ ਕੇਸ ਦੇ ਵਿੱਚ। ਔਰ ਹੁਣ ਉੱਥੇ ਇੱਕ ਐਡਮ ਸ਼ਿਫ ਇੱਕ ਕਾਂਗਰਸਮੈਨ ਹੈਗਾ, ਜਿਸ ਤਰ੍ਹਾਂ ਇੱਥੇ ਐਮ ਪੀਜ਼ ਹੁੰਦੇ ਆ ਪਾਰਲੀਮੈਂਟ ਦੇ ਵਿੱਚ, ਉੱਥੇ ਕਾਂਗਰਸਮੈਨ ਹੁੰਦਾ। ਐਡਮ ਸ਼ਿਫ ਨੇ ਇੱਕ ਨਵਾਂ ਕਾਨੂੰਨ ਕੱਢਿਆ ਹੈਗਾ ਜਿਹੜਾ ਬਾਹਰਲੇ ਦੇਸ਼ਾਂ ਦੇ ਵਿੱਚ ਕੋਈ ਜਾ ਕੇ ਗੌਰਮੈਂਟ ਟੈਰਰਿਜ਼ਮ ਦੇ ਐਕਟ ਕਰਦੀ ਹੈ ਉਹਨੂੰ ਟਰਾਂਸਨੈਸ਼ਨਲ ਰਿਪਰੈਸ਼ਨ ਕਹਿੰਦੇ ਆ, ਉਹਨੂੰ ਟੈਰਰਿਜ਼ਮ ਨਹੀਂ ਉਹਨੂੰ ਟਰਾਂਸਨੈਸ਼ਨਲ ਰਿਪਰੈਸ਼ਨ ਕਹਿੰਦੇ ਆ। ਉਹ ਟਰਾਂਸਨੈਸ਼ਨਲ ਰਿਪਰੈਸ਼ਨ ਹੁਣ ਉਹ ਅਮੈਰੀਕਨ ਗੌਰਮੈਂਟ ਕਹਿ ਰਹੀ ਹੈਗੀ ਹੈ ਕਿ ਮੋਦੀ ਜਿਹੜਾ ਹੈਗਾ ਜਾਂ ਮੋਦੀ ਰਜੀਮ ਜਿਹੜੀ ਹੈਗੀ ਹੈ ਉਹ ਅਮੈਰੀਕਾ ਦੇ ਵਿੱਚ ਵੀ ਕਰ ਰਹੀ ਹੈ। ਉਹਦੇ ਵਾਸਤੇ ਐਡਮ ਸ਼ਿਫ ਨੇ ਇੱਕ ਨਵਾਂ ਕਾਨੂੰਨ ਲੈ ਕੇ ਆਇਆ, ਉਹਨੂੰ ਕਹਿੰਦੇ ਹੈਗੇ ਹੈ ਟਰਾਂਸਨੈਸ਼ਨਲ ਰਿਪਰੈਸ਼ਨ ਰਿਪੋਰਟਿੰਗ ਐਕਟ 2024, ਤਾਂ ਕਿ ਜੇਕਰ ਉੱਥੇ ਇਹ ਹੁਣ ਮੋਦੀ ਗੌਰਮੈਂਟ ਦੁਬਾਰਾ ਇਸ ਤਰ੍ਹਾਂ ਕੁਛ ਕਰਦੀ ਹੈਗੀ ਜਿਸ ਤਰ੍ਹਾਂ ਪੰਨੂ ਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ ਸੀ, ਹਾਲਾਂਕਿ ਉਹ ਬਚਾ ਲਿਆ ਜਿਹੜੀਆਂ ਅਮੈਰੀਕਨ ਏਜੰਸੀ ਹੈ, ਨਿੱਜਰ ਨੂੰ ਤਾਂ ਨਹੀਂ ਬਚਾ ਸਕੇ ਕੈਨੇਡਾ ਦੇ ਵਿੱਚ, ਪੰਨੂ ਨੂੰ ਬਚਾ ਲਿਆ। ਜੇਕਰ ਇਹੋ ਜਿਹਾ ਹੋਰ ਕੋਈ ਕੇਸ ਆਉਂਦਾ ਹੈਗਾ ਤਾਂ ਅਮੈਰੀਕਨ ਗੌਰਮੈਂਟ ਜਿਹੜੀ ਹੈਗੀ ਉਹ ਇੰਡੀਅਨ ਗੌਰਮੈਂਟ ਨੂੰ ਪਨਿਸ਼ ਕਰ ਸਕਦੀ ਹੈ, ਯਾਨੀ ਕਿ ਇਹਦੇ ਉੱਤੇ ਸੈਂਕਸ਼ਨਸ ਲਗਾ ਸਕਦੀ ਹੈ, ਇਹਨੂੰ ਪੈਨੈਲਿਟੀ ਲਗਾ ਸਕਦੀ ਹੈ। ਉਹਦੇ ਵੀ ਲਿੰਕਸ ਮੈਂ ਥੱਲੇ ਦਿੱਤੇ, ਉਹਦਾ ਮੈਂ ਡਿਟੇਲ ਦੇ ਵਿੱਚ ਵੀਡੀਓਜ਼ ਪਾਏ ਹੈਗੇ, ਉਹਦੇ ਲਿੰਕਸ ਦੇ ਥੱਲੇ ਵੀਡੀਓਜ਼ ਦੇ ਇਸ ਵੀਡੀਓ ਦੇ ਥੱਲੇ ਤੁਸੀਂ ਦੇਖ ਸਕਦੇ ਹੋ। ਤਾਂ ਇਹ ਹੁਣ ਜਿਹੜਾ ਹੈਗਾ ਇਹ ਮੋਦੀ ਗੌਰਮੈਂਟ ਜਿਹੜੀ ਹੈਗੀ ਹੈ, ਇਸ ਲਈ ਇਹਨੂੰ ਵਾਰ ਵਾਰ ਕਿਹਾ ਜਾ ਰਿਹਾ ਹੈਗਾ ਕਿ ਮੋਦੀ ਗੌਰਮੈਂਟ ਇਜ਼ ਏ ਗਰੁੱਪ ਆਫ ਟੈਰਰਿਸ, ਇਹ ਖੜਗੇ ਨੇ ਕਿਹਾ ਹੈਗਾ ਬਿਲਕੁਲ ਓਪਨਲੀ। ਔਰ ਉਹਨੇ ਮੀਡੀਆ ਇੰਟਰਵਿਊ ਦੇ ਵਿੱਚ ਆ ਕੇ ਕਿਹਾ, ਕੋਈ ਪੋਲੀਟੀਕਲ ਰੈਲੀ ਦੇ ਵਿੱਚ ਨਹੀਂ ਕਿਹਾ, ਮੀਡੀਆ ਇੰਟਰਵਿਊ ਦੇ ਵਿੱਚ ਉਹ ਇਗਜ਼ਾਮਪਲਸ ਦੇ ਕੇ ਉਹਨੇ ਕਿਹਾ ਹੈਗਾ ਕਿ ਇਹ ਇਸ ਤਰ੍ਹਾਂ ਹੋ ਰਿਹਾ ਹੈਗਾ। ਤਾਂ ਹੁਣ ਜੇਕਰ ਮੋਦੀ ਗੌਰਮੈਂਟ ਜਲਦੀ ਨਾਲ ਨਹੀਂ ਰੁਕੀ ਤਾਂ ਇਹ ਹੋ ਸਕਦਾ ਹੈ ਕਿ ਇਹਦੇ ਹੌਸਲੇ ਹੋਰ ਵੀ ਵੱਧਦੇ ਜਾਣਗੇ, ਔਰ ਇਹ ਦੂਸਰੀ ਜਿਹੜੀਆਂ ਲੋਕਲ ਸਰਕਾਰਾਂ ਸਟੇਟ ਗੌਰਮੈਂਟਸ ਹੈਗੀਆਂ ਉਹਨਾਂ ਨਾਲ ਮਿਲ ਕੇ ਵੀ ਇਹ ਐਕਟਸ ਆਫ ਟੈਰਰਿਜ਼ਮ ਕਰ ਸਕਦੇ ਹੈਗੇ ਹੈ। ਜਿਸ ਤਰ੍ਹਾਂ ਕਿ ਕੁਛ ਇਗਜ਼ਾਮਪਲਸ ਪੰਜਾਬ ਦੇ ਵਿੱਚ ਹੋਏ ਹੈਗੇ ਹੈ ਕਿ ਜਿਸ ਤਰ੍ਹਾਂ ਬਹੁਤ ਸੇ ਲੋਕਾਂ ਦਾ ਇਹ ਕਹਿਣਾ ਹੈਗਾ ਕਿ ਜਿਹੜਾ ਸਿੱਧੂ ਮੂਸੇਵਾਲਾ ਸੀ ਉਹ ਗੌਰਮੈਂਟ ਦੇ ਖਿਲਾਫ ਕਾਫੀ ਬੋਲਦਾ ਸੀ, ਆਪਣੇ ਗਾਣਿਆਂ ਦੇ ਵਿੱਚ ਵੀ ਬੋਲਦਾ ਸੀ, ਇਸ ਲਈ ਉਹਨੂੰ ਉੱਥੇ ਮੋਦੀ ਗੌਰਮੈਂਟ ਨੇ ਉੱਥੇ ਭਗਵੰਤ ਮਾਨ ਗੌਰਮੈਂਟ ਦੇ ਨਾਲ ਮਿਲ ਕੇ ਸਿੱਧੂ ਮੂਸੇਵਾਲਾ ਨੂੰ ਮਰਵਾਇਆ ਹੈਗਾ। ਉਹਦੇ ਜਿਹੜੇ ਫਾਦਰ ਸਾਹਿਬ ਹੈਗੇ ਆ ਮੂਸੇਵਾਲਾ ਦੇ, ਸਿੱਧੂ ਮੂਸੇਵਾਲਾ ਦੇ, ਉਹ ਵਿਚਾਰੇ ਹਾਲੇ ਤੱਕ ਹਰੇਕ ਜਗ੍ਹਾ ਦੇ ਉੱਤੇ ਜਾ ਕੇ ਰੋਈ ਜਾ ਰਹੇ ਹੈਗੇ ਆ ਕਿ ਕੋਈ ਇਨਵੈਸਟੀਗੇਸ਼ਨ ਨਹੀਂ ਹੋ ਰਹੀ, ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਔਰ ਉਹਦੇ ਜਿਹੜੇ ਕਾਤਲ ਹੈਗੇ ਆ ਉਹ ਹਾਲੇ ਵੀ ਖੁੱਲ੍ਹੇ ਘੁੰਮ ਰਹੇ ਹੈਗੇ, ਪਰ ਕੋਈ ਇਨਸਾਫ ਨਹੀਂ, ਕਿਉਂਕਿ ਇਹ ਦਿਸ ਇਜ਼ ਐਨ ਐਕਟ ਆਫ ਟੈਰਰਿਜ਼ਮ, ਯਾਨੀ ਕਿ ਉੱਥੇ ਦੇ ਲੋਕ ਜਿਹੜੇ ਹੈਗੇ ਆ ਉਹ ਸਿੱਖਾਂ ਕੋਲੋਂ ਡਰਨਗੇ ਔਰ ਹਿੰਦੂ ਪਾਰਟੀ ਨੂੰ ਵੋਟ ਕਰਨਗੇ। ਔਰ ਭਗਵੰਤ ਮਾਨ ਗੌਰਮੈਂਟ ਇਹ ਕਿਹਾ ਜਾ ਰਿਹਾ ਹੈਗਾ ਕਿ ਇਹਦੇ ਵਿੱਚ ਇਨਵੋਲਵ ਸੀ, ਕਿਉਂਕਿ ਉਹਨੇ ਸਿੱਧੂ ਮੂਸੇਵਾਲਾ ਦੀ ਜਿਹੜੀ ਸਿਕਿਉਰਿਟੀ ਵਿਦਡਰਾਅ ਹੋਈ ਸੀ ਉਹਦੇ ਬਾਰੇ ਅਨਾਊਂਸ ਕਰ ਦਿੱਤਾ ਸੀ ਪਹਿਲੇ, ਉਹਨੂੰ ਅਨਾਊਂਸਮੈਂਟ ਨੂੰ ਦੇਖ ਕੇ ਉਹ ਜਿਹੜੇ ਜਿਨ੍ਹਾਂ ਨੇ ਉਹਨੂੰ ਮੂਸੇਵਾਲਾ ਨੂੰ ਮਾਰਿਆ ਹੈਗਾ ਉਹ ਉਹਨਾਂ ਨੂੰ ਡਰ ਹਟ ਗਿਆ ਕਿ ਉਹਦੀ ਹੁਣ ਸਿਕਿਉਰਿਟੀ ਨਹੀਂ ਹੈਗੀ ਤਾਂ ਇਸ ਲਈ ਉਹਨੂੰ ਜਾ ਕੇ ਉਹਨੂੰ ਮਾਰ ਦਿੱਤਾ। ਇਸ ਤਰ੍ਹਾਂ ਬੜੇ ਲੋਕਾਂ ਦਾ ਇਹ ਵੀ ਮੰਨਣਾ ਹੈਗਾ ਕਿ ਦੀਪ ਸਿੱਧੂ ਨੂੰ ਵੀ ਉਹ ਵੀ ਬਹੁਤ ਓਪਨਲੀ ਬੋਲਦਾ ਸੀ ਔਰ ਬਿਲਕੁਲ ਕਲੈਰਿਟੀ ਦੇ ਨਾਲ ਉਹ ਬੋਲਦਾ ਸੀ ਸਰਕਾਰ ਦੇ ਜਿਹੜੇ ਅੱਤਿਆਚਾਰ ਹੋ ਰਹੇ ਉਹਨਾਂ ਦੇ ਖਿਲਾਫ, ਸਰਕਾਰ ਦੀਆਂ ਜਿਹੜੀਆਂ ਐਕਸੈਸਿਸ ਹੋ ਰਹੀਆਂ ਉਹਦੇ ਖਿਲਾਫ ਦੀਪ ਸਿੱਧੂ ਬਿਲਕੁਲ ਕਲੈਰਿਟੀ ਦੇ ਨਾਲ ਬੋਲਦਾ ਸੀ। ਉਹਨੂੰ ਵੀ ਲੋਕ ਕਹਿੰਦੇ ਕਿ ਐਕਸੀਡੈਂਟ ਦੇ ਵਿੱਚ ਮਰਵਾ ਦਿੱਤਾ ਹੈ ਗੌਰਮੈਂਟ ਨੇ, ਉਹਨਾਂ ਨੂੰ ਕਹਿੰਦੇ ਹੈਗੇ ਹੈ ਕਲੈਂਡਸਟੀਨ ਓਪਰੇਸ਼ਨਸ, ਕਲੈਂਡਸਟੀਨ ਓਪਰੇਸ਼ਨ ਜਾਂ ਕੋਵਰਟ ਐਕਸਪ੍ਰੈਸ਼ਨ ਓਪਰੇਸ਼ਨਸ, ਉਹ ਹੁੰਦੇ ਹੈਗੇ ਕਿ ਜਿਹੜੇ ਸੀਕ੍ਰੇਟ ਤਰ੍ਹਾਂ ਦੇ ਨਾਲ ਜਾ ਕੇ ਕਿਸੇ ਨੂੰ ਮਾਰਿਆ ਜਾਂਦਾ ਹੈਗਾ। ਤਾਂ ਦੀਪ ਸਿੱਧੂ ਵੀ ਮਰ ਗਿਆ, ਇਸ ਤਰ੍ਹਾਂ ਹੋਰ ਵੀ ਉੱਥੇ ਇਹੋ ਜਿਹੇ ਐਕਟਸ ਹੋ ਸਕਦੇ ਹੈਗੇ, ਜਿਹੜਾ ਵੀ ਬੰਦਾ ਆਵਾਜ਼ ਚੁੱਕੇਗਾ ਉਹਨੂੰ ਇਸ ਤਰ੍ਹਾਂ ਮਰਵਾ ਦਿੱਤਾ ਜਾਏਗਾ, ਔਰ ਇਸੇ ਨੂੰ ਟੈਰਰਿਜ਼ਮ ਕਹਿੰਦੇ ਆ। ਜਦਕਿ ਹੋਣਾ ਕੀ ਚਾਹੀਦਾ, ਜੇ ਤੁਹਾਨੂੰ ਲੱਗਦਾ ਹੈ ਕਿ ਕੋਈ ਬੰਦਾ ਗਲਤ ਬੋਲ ਰਿਹਾ ਉਹਦੇ ਉੱਤੇ ਤੁਹਾਨੂੰ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ, ਭਗਵੰਤ ਮਾਨ ਦੀ ਤਰ੍ਹਾਂ ਤਾਂ ਨਹੀਂ ਕਰਨਾ ਚਾਹੀਦਾ ਕਿ ਚੁੱਕ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪਾ ਦਿੱਤਾ ਹੈਗਾ ਉਹਨੇ ਕਈ ਲੋਕਾਂ ਨੂੰ, ਜਦਕਿ ਉਹਨਾਂ ਦੇ ਖਿਲਾਫ਼ ਕੋਈ ਕਾਨੂੰਨੀ ਕਾਰਵਾਈ ਹੋ ਹੀ ਨਹੀਂ ਰਹੀ, ਉਹ ਆਰਬਿਟਰੇਰੀ ਡਿਟੈਂਸ਼ਨ ਉਹਨਾਂ ਦੀ ਕਰ ਲਈ ਹੈਗੀ ਹੈ ਭਗਵੰਤ ਮਾਨ ਨੇ। ਤਾਂ ਇਹ ਵੀ ਉਹੀ ਕਰ ਰਿਹਾ ਹੈਗਾ ਜੋ ਮੋਦੀ ਸਰਕਾਰ ਕਰ ਰਹੀ ਹੈਗੀ। ਤਾਂ ਅੱਜ ਦੇ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਸੀ, ਔਰ ਇਹਦੇ ਨਾਲ ਰਿਲੇਟਿਡ ਜਿਹੜੇ ਲਿੰਕਸ ਹੈਗੇ ਹੈ ਉਹ ਇਹਦੇ ਥੱਲੇ ਵੀਡੀਓ 'ਤੇ ਦਿੱਤੇ ਗਏ ਹੈ, ਉਹਨਾਂ ਨੂੰ ਤੁਸੀਂ ਜ਼ਰੂਰ ਦੇਖੋ ਇਹਨੂੰ ਪੂਰੇ ਟੋਪਿਕ ਨੂੰ ਸਮਝਣ ਵਾਸਤੇ। ਉਹਦੇ 'ਚ ਕੁਛ ਟੈਕਸ ਲਿੰਕਸ ਹੈ ਔਰ ਕੁਛ ਵੀਡੀਓ ਕਾਫੀ ਹੈਗੇ ਹੈ ਪੰਜਾਬ ਦੇ ਉੱਤੇ ਪੰਜਾਬੀ ਦੇ ਵਿੱਚ, ਉਹਨਾਂ ਨੂੰ ਵੀ ਤੁਸੀਂ ਧਿਆਨ ਨਾਲ ਦੇਖੋ ਤਾਂ ਤੁਹਾਨੂੰ ਇਹ ਪੂਰਾ ਟੋਪਿਕ ਸਮਝ ਆਏਗਾ।
और इनू मेरे वीडियो नू लाइक करो और मेरे चैनल नू भी हो सके तो सबसक्राइब कर लो। और अज का वीडियो मैं इत्थे ही खत्म करना चाहना वा और थैंक्स फॉर वॉचिंग।